ਵੈਲਕਮ ਜੀ, ਵੈਲਕਮ ਹੋ ਗਿਆ ਦੋਸਤੋ ਪਿਜਨ ਪੈਰਟ ਚੈਨਲ 'ਚ। ਦੋਸਤੋ ਆਪਣੇ ਮਿਨੀ ਫਾਰਮ ਹਾਊਸ ਦੇ ਵਿੱਚ ਜਨਾ ਮੌਜੂਦ ਆ। ਅੱਜ ਤੀਸਰਾ ਦਿਨ ਵਾ ਜੀ ਜਾਂ ਬੱਚੇ ਇੱਥੇ ਆਏ ਨੂੰ, ਅਤੇ ਮੈਂ ਭਰਾ ਜੀ ਇੱਕ ਦੂਸਰੇ ਦਿਨ ਬੱਚਾ ਖੋਲ੍ਹਦਾ ਸੀ, ਦੂਸਰੇ ਦਿਨ ਦੋ ਬੱਚੇ ਖੋਲ੍ਹਤੇ ਸੀਗੇ, ਅੱਜ ਤੀਸਰਾ ਦਿਨ ਆ ਅਤੇ ਅੱਜ ਤੀਸਰਾ ਬੱਚਾ ਖੋਲ੍ਹਣ ਲੱਗਾ ਵਾ ਜੀ। ਆਪਣਾ ਦੇਖਦੇ ਅੱਲਾ ਖੈਰ ਕਰੇ ਜੀ। ਇਹ ਆਪਣਾ ਹਰ ਦਿਲ ਅਜ਼ੀਜ਼ ਬੱਚਾ ਵਾ ਜੀ, ਗਾਂ ਹੁਣ ਅੱਲਾ ਹੀ ਆ ਜੇ ਬਚਾ ਲਵੇ ਤਾਂ। ਜਨਾਬ ਦੇਖਦੇ ਹਾਂ ਇੱਥੇ ਨੀਵੀਂ ਛੱਤ ਵਾ, ਦੇਖੋ ਜ਼ਰਾ ਛੱਤ ਦਿਖਾਓ, ਜ਼ਰਾ ਛੱਤ ਦਿਖਾਓ। ਇਹ ਥੱਲੇ ਵਿਹੜੇ ਦੇ ਵਿੱਚ ਇਹ ਛੱਤ ਵਾ ਜੀ, ਅਲਹਮਦੁਲਿਲਾ ਲਿਆ ਕੇ ਹੋਰ ਪਰਿੰਦੇ ਛੱਡੇ ਰੌਣਕ ਲਾਈ। ਇਹ ਹੁਣ ਮੈਂ ਛੱਡਣ ਲੱਗਾ ਜੀ, ਇੱਧਰ ਆ ਜਾਓ ਬੇਟੇ, ਆਪ ਇੱਧਰ ਆ ਜਾਓ। ਇਹ ਇੱਧਰ ਰੱਖੀ, ਇੱਧਰ ਇੱਧਰ ਲਿਆ ਕੇ ਮੋਬਾਈਲ ਕੈਮਰਾ। ਇਹ ਹੈਲੋ ਜੀ ਭਾਈ ਜਾਨ, ਛੱਡਣ ਲੱਗਾ ਅੱਲਾ ਦਾ ਨਾਂ ਲੈ ਕੇ, ਦੇਖ ਇੱਥੇ ਕੈਮਰਾ ਰੱਖਣਾ ਵੀ ਬਹਿੰਦਾ ਕਿ ਨਹੀਂ। ਹੈਲੋ ਜੀ, ਉੱਤਰ ਗਿਆ ਥੱਲੇ ਜੀ, ਇਹ ਉੱਤਰ ਗਿਆ। ਹੁਣ ਇਹਦੇ ਭਰਾ ਨੂੰ ਮੈਂ ਲੱਤ ਮਾਰਦਾ, ਦੂਸਰੇ ਨੂੰ ਆਹ ਜਿਹੜਾ ਲਾਲ ਪਰੀ ਜਿਹੜਾ ਕੱਲ੍ਹ ਉੱਡ ਕੇ ਬੈਠਾ, ਇਹਨੂੰ ਡਾਉਂਦੇ ਹਾਂ, ਚੈੱਕ ਕਰਦੇ ਭਲਾ ਉੱਡਦਾ ਤਾਂ ਜਾਂਦਾ ਕਿੱਥੇ ਜਾਂਦਾ ਯਾਰ। ਲਓ ਜੀ, ਜਿਹੜਾ ਦੋ ਖੋਲਿਆ ਸੀ ਉਹ ਸੀ ਡਾਕੇ, ਦੇਖਿਆ ਮਾਹੌਲ ਬਣਨ ਲੱਗ ਪਿਆ ਨਾ। ਹੁਣ ਮਾਸ਼ਾਅੱਲਾ ਵਿਹੜੇ 'ਚ ਬਹਿਣ ਲੱਗ ਪਿਆ, ਉਹਨੂੰ ਪਤਾ ਲੱਗਣ ਡਿਆ ਇਹਨੂੰ ਡਾਉਣਾ ਨਹੀਂ ਹਜੇ, ਹਜੇ ਇਹਨੂੰ ਇੱਦਾਂ ਹੀ ਤਾਂ ਡਾਕੇ ਬਿਠਾਉਣਾ ਤਾਂ ਕਿ ਇਹਨਾਂ ਦਾ ਹਨਾ ਜ਼ਰਾ ਰੁਟੀਨ ਬਣ ਜਾਏ। ਇਨਸ਼ਾਅੱਲਾ ਇੱਥੇ ਹੀ ਉੜਨਗੇ, ਇੱਥੇ ਹੀ ਬਹਿਣਗੇ, ਇੱਥੇ ਹੀ ਗਜਾਵਾਂਗੇ ਇਨਸ਼ਾਅੱਲਾ। ਫਿਰ ਇਹਨੂੰ ਹਲਕਾ ਹਲਕਾ ਮਾਰ ਦੇਣਾ ਤਾਂ ਕਿ ਕਿਤੇ ਡਰ ਕੇ ਉੜ ਜਾਣ ਤੂੰ ਜਾਣ ਨਾ। ਬਾਕੀ ਵੀ ਬੱਚਾ ਬੱਚਾ ਖੋਲਦੇ ਆ, ਉਹ ਲਿਆ ਕੇ ਬੱਚਾ ਛੱਡਾਂਗੇ ਜਿੱਦਾਂ ਜਿੱਦਾਂ। ਸ਼ਾਬਾਸ਼, ਚਲੋ ਕਾਲੂ ਕਾਲੂ ਚੱਲ, ਇੱਥੇ ਬਹੁਤ ਵੱਡੇ ਤੇ ਉਹ ਤੇ ਬਹੁਤ ਪੜਦੇ ਤੇ ਬਹਿਣ ਦਾ ਵਾ, ਇੱਥੇ ਬਵੇ ਹਨਾ, ਕਿਉਂਕਿ ਜਾਲ ਤੇ ਵੀ ਨਹੀਂ ਪੰਜੇ ਲਵਾਉਂਦੇ ਹੈਗੇ, ਸਿਰੇ ਵਿਹੜੇ 'ਚ ਬਹਿਣਦੇ। ਅੱਲਾ ਖੈਰ ਕਰੇਗਾ ਜੀ, ਇਨਸ਼ਾ ਅੱਲਾ ਨੀਂਦ ਬੜੀ ਜਾ ਕੇ ਲੱਗਣਗੇ। ਆਹ ਦੇਖੋ ਜੀ, ਆ ਇੱਕ ਜੰਮਦਾ ਬੱਚਾ ਸੀਗਾ, ਲਓ ਜੀ ਅੱਜ ਉੜ ਗਿਆ ਜੀ ਇਹਨੂੰ ਅਸੀਂ। ਆ ਗਿਆ, ਦੇਖ ਦੇਖ ਦਿਖਾ, ਹੈ ਕਿਉਂ ਐ ਤੇਰੀ ਖੈਰ। ਲਓ ਜੀ ਦੇਖ ਲਿਆ ਜੀ, ਇਨਸ਼ਾਅੱਲਾ ਉਤਰੇਗਾ, ਇੱਥੇ ਚੱਸਾ ਮਾਰ ਕੇ ਉਤਰੇਗਾ, ਬਾਜੀ ਮਾਰਦਾ ਉਤਰੇਗਾ। ਬਿੱਲੀ ਬੁੱਲੀ ਨਾ ਪੈ ਜਾਵੇ ਉਧਰੋਂ, ਅਗਲਾ ਤੁਹਾਡੇ ਕੋਠੇ ਤਾਂ ਬਿੱਲੀ ਜਾਂਦੀ ਨਹੀਂ, ਉੱਥੇ ਵੀ ਗੱਲ ਪੜਦੇ ਤੇ ਇੱਥੇ ਬੈਠਾ ਰਿਹਾ। ਉਹ ਤੁਹਾਡੇ ਕੋਠੇ ਤੇ ਵੀ ਇੱਕ ਕਬੂਤਰ ਬੈਠਾ ਕਿਸੇ ਦਾ, ਤੇ ਤੇਰਾ ਹੀ ਆ ਚਿੱਟਾ? ਮੇਰਾ ਹੀ ਆ ਚਿੱਟਾ, ਲਾਲ ਰੰਗ ਲੱਗਾ ਉਹ ਹੀ। ਐ ਦੇਖੋ ਜੀ, ਐ ਬੱਚਾ ਬੈਠਾ ਅੱਲਾ ਦੀ ਰਹਿਮਤ ਦੇ ਨਾਲ, ਹੁਣੇ ਉਤਰੇਗਾ, ਹੁਣੇ ਦਿਖਾਓ ਜ਼ਰਾ, ਦਿਖਾਓ ਇਹ ਦੇਖਿਓ। ਆਹ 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 ਆ ਲਓ, ਹਲਕਾ ਦਾਣਾ ਸਿੱਟਿਆ, ਸਾਰੇ ਕਬੂਤਰ ਦਾਣੇ ਵੱਲ ਨੂੰ ਆਉਣਗੇ। ਇਹ ਵੀ ਉਤਰਿਆ ਉਤਰਿਆ, ਲਓ ਜੀ ਇਹ ਚੈੱਕ ਕਰ ਲਓ, ਉਤਰਦਾ ਥੱਲੇ ਹੀ ਆ, ਇਹ ਵੀ ਚੰਗਾ ਵਾ, ਇਹ ਇੱਦਾਂ ਦੇ ਗਵਾਜਦੇ ਨਹੀਂ ਹੁੰਦੇ ਮਾਸ਼ਾਅੱਲਾ। ਲਓ ਜੀ ਇੱਦਾਂ ਦਾ ਮਾਹੌਲ ਬਣਾ ਰਹੇ ਹਾਂ ਆਪਾਂ, ਇੱਥੇ ਕਬੂਤਰਬਾਜ਼ੀ ਕਰਨੀ। ਇੱਕ ਵੱਡਾ ਕਬੂਤਰ ਆ ਟੈਡੀ, ਉਹ ਰੋਜ਼ ਜੇਠ ਦੇ ਵਿੱਚ ਪੰਜ ਪੰਜ ਛੇ ਛੇ ਦੀਆਂ ਪਰਵਾਜ਼ਾਂ ਦਿੱਤੀਆਂ ਸਾਖੀ ਭਾਈ ਕੋਲ ਲਿਆਂਦਾ ਸੀ, ਉਹਨੇ ਜਾਲ ਚਿੱਟੇ ਕੀਤੇ ਆ, ਉਹ ਮੈਂ ਵੀ ਚਿੱਟੇ ਕੀਤੇ ਅਚਾਨਕੀ, ਮੈਨੂੰ ਯਾਦ ਹੈ ਮੈਂ ਜੋੜਿਆ ਨਹੀਂ ਰੱਖਿਆ ਸੀ ਕਬੂਤਰ, ਅਤੇ ਇਹਨੂੰ ਮੈਂ ਛੱਡ ਦਿੱਤਾ। ਇੱਕ ਆਹ ਬੱਚਾ ਅੱਜ ਮੈਂ ਖੋਲ੍ਹਿਆ, ਆ ਜਿਹੜਾ ਹੁਣ ਖੋਲ੍ਹਿਆ ਨਾ, ਇਹ ਹੀ ਆ, ਇਹ ਜਿਹੜੀ ਪੱਠੀ ਆ ਇਹ ਉਹਦੀ ਭੈਣ ਆ ਜੀ। ਹੈਲੋ ਜੀ, ਇਹ ਲਓ ਜੀ ਇੱਥੇ ਬਹਿ ਗਿਆ, ਬਸ ਠੀਕ ਆ, ਇੱਦਾਂ ਬਹਿਣ ਲੱਗ ਪਿਆ ਨਾ। ਅਤੇ ਇਹ ਬੱਚਾ ਬਿਲਕੁਲ ਜੰਮਦਾ ਨਹੀਂ, ਕਾ ਜਿਹਾ ਬੱਚਾ ਵਾ, ਚੋਗਾ ਲੈਂਦਾ ਜੇ, ਇਹਦਾ ਮਾਂ ਪਿਓ ਦੇ ਦਿੱਤਾ ਸੀਗਾ, ਇਹਨੂੰ ਇੱਥੇ ਛੱਡਤਾ ਤਾਂ ਕਿ ਇਹ ਦੇਖੋ ਉੱਡਦਾ ਦੇਖੋ। ਹੈਲੋ, ਉਹ ਗਿਆ ਹੈ, ਬਸ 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 ਬਸ, ਲਓ ਜੀ ਹੈਲੋ ਹੈਲੋ ਹੈਲੋ, ਇਹ ਆਹ ਦੇਖੋ ਇਹ ਤਾਂ ਉੱਡਦਾ ਹੀ ਬੜਾ, ਜਿਹੜਾ ਨਹੀਂ ਕਾ ਜਿਹਾ ਬੱਚਾ ਵਾ, ਤਾਂ ਇੱਥੋਂ ਉਹ ਦੇਖੋ ਉਹ ਡਾਰੀ ਮਾਰੀ, ਉਹ ਗਿਆ ਹੈ, ਇਹ ਖੁੱਲ੍ਹੇ ਇੱਦਾਂ ਕਬੂਤਰ। ਅਗਲੇ ਪਿਛਲੇ ਦੌਰ 'ਚ ਇੱਦਾਂ ਹੀ ਕਬੂਤਰਬਾਜ਼ੀ ਹੁੰਦੀ ਸੀ, ਔਰ ਯਕੀਨ ਕਰੋ ਐਸੀ ਐਸੀ ਜ਼ਿਆਦਾ ਇੱਥੇ ਕਬੂਤਰ ਛੱਡੇ ਆ ਨਾ, ਤੁਹਾਡੀ ਤੁਸੀਂ ਹੈਰਾਨ ਰਹਿ ਜਾਓ ਕਿ ਸਾਖੀ ਭਾਈ ਐਸਾ ਕਬੂਤਰ ਉਡਾਇਆ ਆਪਣਾ ਸ਼ਿਕਾਰੀ। ਉਹ ਕੁੱਤਾ ਉਹ ਮਾਰਨ ਦਿਆ ਜੀ, ਉਹ ਲੱਕੜੀ ਤੋੜਦੇ ਨੇ, ਲੱਕੜੀ 'ਤੇ ਲਾਗੇ ਰੱਖਿਆ ਦੰਦ ਮਾਰ ਕੇ, ਤੂੰ ਕੀ ਕੰਮ ਕਰਨ ਦਿਆ ਵਾ, ਬਾਂਦਰ ਆ ਜੀ ਆ ਉਹਦੇ ਲੱਕੜੀ ਨੂੰ ਦੰਦ ਮਾਰ, ਤੇਰੇ ਮੈਂ ਦਿੰਦਾ ਦੁੱਧ, ਹਜੇ ਟਾਈਮ ਆ ਤੇਰਾ, ਸ਼ਾਮ ਨੂੰ ਦਿਆਂਗੇ। ਇਹ ਜੀ ਇਹ ਜੋੜਿਆਂ ਦੀ ਬਰੀਡਿੰਗ ਸੈਟਅਪ ਲਈ ਹੈ ਨਾ, ਇਹ ਲਹਿਦਾ ਲਹਿਦਾ ਸਿਸਟਮ ਬਣਾ ਰਹੇ, ਲਹਿਦਾ ਲਹਿਦਾ ਜੋੜਾ ਲਾਉਣ ਲਈ। ਇੱਥੋਂ ਤੁਹਾਨੂੰ ਇੱਕ ਦੋ ਕਬੂਤਰ ਦਾ ਸ਼ੌਕ ਕਰਾਵਾਂਗੇ ਬੜਾ। ਇਹ ਵਾ ਜਨਾਬ ਮੇਨ ਵੱਡਾ ਕਬੂਤਰ ਬੱਚਾ, ਇਹ ਪੇਟ 'ਚ ਤਾਂ ਦਾਣਾ ਦੂਣਾ ਹੈਗਾ, ਭੁੱਖਾ ਵਾ, ਹੈਗਾ ਵਾ, ਬਸ ਉਹ ਦਿੰਦੇ ਦਾ ਮਤਲਬ ਦਿੰਦੇ ਆ, ਹਜੇ ਚੋਗਾ ਦਾਣਾ ਪਾਇਆ ਨਹੀਂ ਨਾ ਇਹਨਾਂ ਨੂੰ ਪਾਉਂਦੇ ਆ, ਇਹ ਉਹਨਾਂ ਦਾ ਬੱਚਾ ਵਾ, ਆਹ ਜਿਹੜਾ ਵਾ ਇਹ ਨਹੀਂ ਗਾ ਜਿਹੜਾ ਕਬੂਤਰ, ਇਹਦਾ ਬੱਚਾ ਵਾ, ਨਾਲ ਕਬੂਤਰੀ ਹੋਰ ਆਰਾਮ ਨਾਲ ਸਿੱਟੀ ਨਾ, ਆਰਾਮ ਨਾਲ ਰੱਖੀ ਥੱਲੇ, ਇਹ ਇਹ ਪਲ ਜਾਏਗਾ ਇਨਸ਼ਾਅੱਲਾ। ਇਹ ਤੇਰੀ ਖੈਰ, ਇਹਦੇ ਨਾਲ ਮਾਦੀ ਲੱਗੀ ਸੀ ਸਲੇਟੀ, ਉਹਦੇ ਨਾਲ ਇਹ ਜਗ੍ਹਾ, ਇਹ ਵੀ ਫੈਂਸੀ ਵੀ ਆਪਾਂ ਰੱਖੇ ਜਨਾਬ।
ਇਹ ਮਾਹੌਲ ਬਣਾ ਰਿਹਾ ਤੁਹਾਨੂੰ ਇਹਨਾਂ 'ਚ ਇੱਕ ਅੱਧੇ ਕਬੂਤਰ ਦਾ ਸੈਂਡ ਫੜ, ਮੈਂ ਇੱਕ ਅੱਧੇ ਕਬੂਤਰ ਦਾ ਸ਼ੌਕ ਕਰਾਵਾਂ ਤੇਰਾ ਦੋਸਤਾਂ ਨੂੰ ਪਤਾ ਲੱਗੇ ਕਿ ਸਾਕੀ ਭਾਈ ਨੇ ਕਿਹੜੇ ਕਿਹੜੇ ਬ੍ਰਾਂਡ। ਉਹ ਸਭ 'ਚ ਪੱਠੀ ਸੀਗੀ, ਇਹਨੂੰ ਬਾਅਦ 'ਚ ਛੱਡਾਂਗੇ, ਇਹਨੂੰ ਨਹੀਂ ਹਜੇ ਖੋਲਣਾ। ਅਤੇ ਐਸੀ ਇਹ ਕਬੂਤਰੀ ਮੈਂ ਤੁਹਾਨੂੰ ਸਭ ਤੋਂ ਮਜ਼ਾਕ ਭਰਾ ਜੀ, ਐਸੀ ਕਬੂਤਰੀ ਹੈ ਨਾ, 100 ਕਬੂਤਰ ਹੋਵੇ ਤਾਂ ਵਿੱਚੋਂ ਇੱਦਾਂ ਦੀ ਕਬੂਤਰੀ ਇੱਕੋ ਹੀ ਨਿਕਲਦੀ ਹੈ। ਮੇਰੇ ਕੋਲ ਐਸੀ ਕਬੂਤਰੀ ਅਲਹਮਦੁਲਿਲਾ। ਇਹ ਚੈੱਕ ਕਰੋ ਜ਼ਰਾ, ਮਾਸ਼ਾਅੱਲਾ ਉੱਤੇ ਬਹਿਣ ਲੱਗ ਪਏ। ਇਹ ਚੈੱਕ ਕਰੋ, ਨਹੀਂ ਤੁਸੀਂ ਮੋਬਾਈਲ ਆਪਣੇ ਕੋਲ ਰੱਖੋ, ਮੈਂ ਆਪ ਹੀ ਸੈੱਟ ਕਰ ਲੈਣਾ। ਇੱਦਾਂ ਰੱਖੋ ਬਸ, ਠੀਕ ਆ। ਇਹ ਚੈੱਕ ਕਰੋ ਜ਼ਰਾ, ਹੁਣ 3 'ਤੇ ਕਰੋ ਜ਼ੂਮ। ਹਾਂ 3 'ਤੇ ਦੱਬਤਾ, ਕਲੀਅਰ ਹੋਈ। ਇਹ ਲਓ ਜੀ, ਲਓ ਸਰ, ਇਹ ਚੈੱਕ ਕਰੋ ਮਾਦੀ ਭਾਈ ਜਾਣ। ਇੱਦਾਂ ਦੀਆਂ ਮਾਦੀਆਂ ਕਿੱਥੇ ਲੱਭਦੀਆਂ ਜਨਾਬ। 1 'ਤੇ ਕਰੋ ਵਾਪਸ। ਇਹ ਚਪੜੇ ਕਬੂਤਰ ਨਾਲ ਲਾਈ, ਆਪਣੇ ਕੋਲ ਇੱਕ ਸਲਾਰਾ ਚਪੜਾ ਕਬੂਤਰ ਹੈ, ਦੇਖੋ ਫੁੰਮਲਾਂ ਇਹਦੀਆਂ। ਇਹ ਉਹ ਬੱਚਾ ਉੜ ਗਿਆ ਜਨਾਬ ਸਾਡਾ, ਉਹ ਜਾ ਕੇ ਬਹਿ ਗਿਆ ਜੀ ਅਜੇ, ਠੀਕ ਹੈ। ਇਹ ਦੂਸਰਾ ਜਿਹੜਾ ਬੱਚਾ ਅੱਜ ਖੋਲਿਆ ਉਹ ਆ, ਹੁਣ ਇਹ ਕੋਸ਼ਿਸ਼ ਕਰਨੀ ਆ ਕਿ ਇਹ ਹੁਣ ਲਿਆਂਦੇ ਹੋਰ ਕਬੂਤਰ 2-4 ਛੱਡੇ ਆ, ਇਹਨੂੰ ਆਦਤ ਪਵੇ ਥਰੇ ਉਤਰਨ ਦੀ। ਇਹ ਦੇਖੋ ਉਤਰ ਰਿਹਾ, ਆਹ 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 ਇੱਦਾਂ ਇਹਨੂੰ ਕਹਿੰਦੇ ਆ ਜੀ ਅੰਡਰ ਟ੍ਰੇਨਿੰਗ। ਇੱਦਾਂ ਟ੍ਰੇਨਿੰਗ ਦੇਣੀ ਆ, ਆਹ ਘੰਟਾ 2 ਘੰਟੇ ਲਾਏ, ਹੁਣ ਬੱਚੇ ਮਜ਼ੀਦ ਲੱਭਣ ਦਿਆਂ ਵਾ। ਹੁਣ ਕਿਤੇ ਗੇਮ ਵੀ ਖਰੀਦ ਕੇ ਲਿਆਂਦੀ ਹੈ ਨਾ, ਉਹ ਵੀ ਇਨਸ਼ਾਅੱਲਾ ਬੱਚੇ ਬੁੱਚੇ ਛੱਡਣੇ ਆ। ਹੁਣ ਐਸੀ ਕਬੂਤਰੀ ਸੀਗੀ, ਇਹ ਦੇਖੋ, ਇਹ ਜਨਾਬ ਮੇਨ ਅੱਜ ਤੋਂ ਤਕਰੀਬਨ 40-50 ਸਾਲ ਪੁਰਾਣੀ ਨਸਲ ਆ ਜੀ। ਇਹ ਕਬੂਤਰ ਉਹ ਛੱਡਿਆ ਵਾ ਲਿਆ ਕੇ, ਬੜੇ ਬੜੇ ਅੱਛੇ ਬ੍ਰਾਂਡ ਛੱਡੇ ਜਨਾਬ। ਇਹ ਦੇਖੋ, ਇਹ ਫੁੱਲ ਸਿਰੇ ਕਬੂਤਰ ਆ ਜੀ। ਇੱਕ ਭਾਈ ਨੇ ਕਿਹਾ ਸੀਗਾ ਮੈਨੂੰ ਦੇ ਦੇ, ਮੈਂ ਕਿਹਾ ਯਾਰ ਮੈਂ ਹੁਣ ਇਹ ਉਡਾਉਣੇ ਆ, ਲੇਕਿਨ ਚਲੋ ਭਰਾ ਬਈ ਅਸੀਂ ਨਾਰਾਜ਼ ਨਹੀਂ ਨਾ ਕਰਨੇ, ਠੀਕ ਹੈ ਜੀ। ਇਹ ਚਪੜੇ ਕਬੂਤਰ ਨਾਲ ਲੱਗੀ ਆ ਜਿਹੜੀ ਮਾਦੀ ਦੱਸੀ ਆ, ਫੜੀ ਤੇਰਾ ਮੈਂ ਕਬੂਤਰ ਦਿਖਾਵਾਂ। ਇਹ ਚਪੜਾ ਅਤੇ ਇਹ ਕਬੂਤਰ ਨਾਲ ਲੱਗੀ ਉਹ ਮਾਦੀ ਭਾਈ ਜਾਨ। ਇੰਨਾ ਕੁ ਰਿਜ਼ਲਟ ਹੈ ਇਸ ਕਬੂਤਰ ਦਾ ਨਾ, ਜਿੰਨੇ ਝੂਠ ਮਾਰ ਲਓ। ਔਰ ਇੱਦਾਂ ਦੇ ਭਾਈ ਜਾਨ ਕਬੂਤਰ, ਉਹ ਮਾਦੀ ਜਿਹੜੀ ਮੈਂ ਹੁਣ ਦਿਖਾਈ ਆ, ਇਹ ਕਬੂਤਰ ਇਸ ਨਾਲ ਲੱਗੀ ਆ, ਇੰਨਾ ਕੁ ਰਿਜ਼ਲਟ ਇਸ ਕਬੂਤਰ ਦਾ ਨਾ। 3 'ਤੇ ਕਰੋ ਸਰ, ਇਹ ਲਓ ਜੀ। ਅਤੇ ਆਹ ਦੇਖੋ ਮੈਂ ਕੱਟੇ ਆ ਭਾਅ ਜੀ, ਇੱਥੇ ਪਤਾ ਬਾਹਰ ਫਿਰਨ ਲਈ ਕਬੂਤਰ ਬਿਲਕੁਲ ਪਰਫੈਕਟ ਵਾ। ਇਹ ਲਾਲ ਪਰੀ ਕਬੂਤਰ, ਆਹ ਮੇਰਾ ਹਬਸ਼ੀ ਦਾ ਬੱਚਾ ਜਨਾਬ, ਜਿਹੜਾ ਬੱਚਾ ਮੇਰੇ ਕੋਲ ਜੇਠ ਦੇ ਵਿੱਚ ਇੰਤਰੇ ਵੀ ਮੈਂ ਇੱਧਰ ਲਿਆ ਕੇ ਛੱਡਿਆ, ਉਹ ਰੈੱਡ ਰੋਜ਼ ਦਾ ਬੱਚਾ ਵੀ ਛੱਡ ਲਿਆ, ਮੇਰੇ ਗਿੱਜੇ ਆ ਬੱਚੇ ਇਹ, ਲੇਕਿਨ ਮੈਂ ਇੱਥੇ ਲਿਆ ਕੇ ਛੱਡੇ। ਇੱਕ ਕਾਲੂ ਛੱਡਿਆ ਜੀ, ਇਹ ਡੇਰੇ ਤੋਂ ਗੇਮ ਆਈ ਸੀ, ਉਹਦੇ ਵਿੱਚੋਂ ਇੱਕ ਕਾਲੂ ਆ। ਲਓ ਜੀ, ਨਾਲ ਨਾਲ ਟ੍ਰੇਨਿੰਗ ਔਰ ਨਾਲ ਨਾਲ ਆਪਣਾ ਭਾਅ ਜੀ ਸ਼ੌਕ ਹੋ ਰਿਹਾ ਅੱਛੇ। ਇਹ ਮੈਂ ਬਸਕੂਏ ਲਾਏ ਇਹਨਾਂ ਨੂੰ ਜਨਾਬ, ਇਸ ਲਈ ਲਾਏ ਆ ਕਿ ਕਿਤੇ ਹੈ ਨਾ ਕਿਤੇ ਬੱਚੇ ਕਬੂਤਰ ਨਵੇਂ ਆ ਅਤੇ ਕਿਤੇ ਅੱਗੇ ਪਿੱਛੇ ਨਾ ਜਾਣ। ਇਹ ਪਟਾਈ ਵੀ ਦਿੱਤੀ ਪਰਾਂ ਨੂੰ, ਇਹਨਾਂ ਨੂੰ ਆਪਾਂ ਪਟਾਈ ਤਾਂ ਦੇ ਦੇਣੀ ਆ ਤਾਂ ਕਿ ਭਾਈ ਜਾਣੇ ਲੈਸ ਹੋਣ, ਅਤੇ ਇੱਥੇ ਸਰਦੀਆਂ ਸਰਦੀਆਂ ਗੁਜਾ ਲਈਏ, ਗਾਂ ਫਿਰ ਜਨਾਬ ਚੇਤਰ ਵਿਸਾਖ ਦੇ ਵਿੱਚ ਦੁਬਾਰਾ ਪਟਾਈ ਦੇ ਕੇ ਇਹਨਾਂ ਨੂੰ ਸ਼ੌਕ ਕਰਾਂਗੇ ਵੱਡਾ ਇਨਸ਼ਾਅੱਲਾ। ਇਹ ਦੇਖੋ ਕੈਸੇ ਕੈਸੇ ਕਬੂਤਰ ਆਪਾਂ ਛੱਡੇ ਭਰਾ, ਇਹ ਵੀ ਕੱਟ ਪੱਟਿਆ ਵੀ ਤੇ ਹੋਰ ਪੱਟਣਾ ਲਾ ਇਹਨੂੰ ਵੀ। ਆਹ ਦੇਖੋ ਇਹਨੂੰ ਵੀ ਪਟਾਈ ਦੇ ਦਈਏ ਆਪਾਂ ਨਾ। ਅਤੇ ਆਹ ਲਓ ਜੀ ਭਾਈ, ਪਤਾ ਇਹਨਾਂ ਨੂੰ ਆਪਾਂ ਉਡਾਉਣਾ ਵਾ, ਇਹ ਜੋੜਿਆਂ ਲਈ ਤਾਂ ਰੱਖੇ ਹੀ ਨਹੀਂ ਗਏ ਮੈਂ ਵੀ, ਜੋੜਾ ਇੰਨਾ ਅੱਗੇ ਘਰ ਥੋੜ੍ਹਾ ਜੋੜਾ ਵਾ, ਇਹ ਵੀ ਪਟਾਈ ਦਿੱਤੀ। ਇੱਕ ਹੋਰ ਪਟਾਈ ਦੇਣੀ ਸੀ ਇਹਦੇ ਨਾਲ ਦਾ ਕਬੂਤਰਾ। ਲਓ ਭਾਈ, ਇਹ ਕਬੂਤਰਾਂ ਨੂੰ ਪਟਾਈ ਦੇ ਦਿੱਤੀ ਆ ਇਨਸ਼ਾਅੱਲਾ। ਹੁਣ ਮੈਂ ਕਹਿੰਦਾ ਠੰਡੇ ਮੌਸਮਾਂ 'ਚ ਗਿੱਜ ਜਾਣ ਅਤੇ ਲਾਈਟਾਂ ਲੂਟਾਂ ਬਾਲ ਕੇ ਇਹਨਾਂ ਨੂੰ ਲਾਈਟਾਂ ਲਿਆ ਕੇ ਲਾਈਏ, ਅਤੇ ਫਿਰ ਇਹਨਾਂ ਨੂੰ ਇਨਸ਼ਾਅੱਲਾ ਉਡਣ ਵਾਲੇ ਜਿੰਨੇ ਹੈਗੇ ਇਹ ਵੀ ਉਡਣ ਵਾਲਾ ਕਬੂਤਰ ਇਹਨੂੰ ਵੀ ਪਟਾਈ ਦੇ। ਇਹ ਦੇਖੋ ਜੀ, ਇਹਦੀਆਂ ਕੰਨੀਆਂ ਨਿਕਲਦੀਆਂ ਸੀਗੀਆਂ, ਇਹ ਪਹਿਲੀ ਪਟਾਈ ਦਿੱਤੀ, ਆਹ ਨਿਕਲਦੀਆਂ ਅਤੇ ਇਹ ਪੱਟਿਆ ਵਾ ਇਨਸ਼ਾਅੱਲਾ। ਇਹ ਵੀ ਕਬੂਤਰ ਹੈ ਨਾ, ਬਹੁਤ ਉੜੇਗਾ ਇਨਸ਼ਾਅੱਲਾ। ਇੱਕ ਇਹ ਕਬੂਤਰ ਪ੍ਰਵਾਦੀ ਛੱਡਿਆ ਮੈਂ ਤੁਹਾਨੂੰ ਸ਼ੌਕ, ਇਹਦੇ ਵੱਲ ਤਾਂ ਮੈਂ ਗੌਰ ਹੀ ਨਹੀਂ ਕੀਤਾ। ਇਹ ਦੇਖੋ ਇਹਦੀ ਅੱਖ ਨੂੰ ਮਸਲਾ ਵਾ, ਇਹ ਟੀਕਾ ਲਿਆ ਕੇ ਲਾਉਂਦੇ ਆ। ਚੂਹਾ ਕਬੂਤਰ ਜਨਾਬ, ਬੜਾ ਵੱਡਾ ਚੂਹਾ ਕਬੂਤਰ ਆ, ਇਹਨੂੰ ਮੈਂ ਛੱਡਿਆ ਲਿਆ ਕੇ ਡਾਉਣ ਲਈ। ਆ ਦੇਖੋ ਬੱਚਾ ਵਾ, ਪੱਠਾ ਵਾ, ਹੁਣ ਇਹ ਪਤਾ ਨਹੀਂ ਜਾਲ 'ਤੇ ਲੱਗਦਾ ਕਿ ਨਹੀਂ ਲੱਗਦਾ, ਪੱਠਾ ਹੀ ਆ, ਘਰ ਹੀ ਸੀਗਾ, ਮੈਂ ਅੱਜ ਹੀ ਲਿਆਂਦਾ, ਮੈਨੂੰ ਯਾਦ ਹੋ ਗਿਆ। ਇਹ ਕਬੂਤਰ ਆ ਜੀ, ਨਾ ਇੱਡੇ ਉੱਚੇ ਨਹੀਂ ਜਾਣ, ਇਹ ਕੱਟੇ ਜੋੜਿਆਂ ਵਾਲਾ ਕਬੂਤਰ ਨਹੀਂ ਤਾਂ ਉੱਚਾ ਜਾਣ ਦਿਆ, ਇਹ ਨੀਵੇਂ ਨੀਵੇਂ ਰਹੇ। ਸਿਰਫ ਜਿਹੜੇ ਬੱਚੇ ਆ ਉਹੀ ਤਾਂ ਜਾਣ ਅਤੇ ਥੱਲੇ ਹੋਣੇ ਸੀ। ਹੁਣ ਇਹਨਾਂ ਨੂੰ ਫਿਰ ਮਾਰੀਏ, ਇੱਕ ਦੋਨੋਂ ਫਿਰ ਚੈੱਕ ਕਰੀਏ ਲੱਕ, ਉਹ ਕਾਲੇ ਫਿਰਨ ਦੇ। ਆਹ ਦੇਖੋ, ਆਹੋ ਇਹਨਾਂ ਨੂੰ ਮਾਰ ਦਿਓ। ਇੱਥੇ ਬਹਿ ਜਾ ਕਰੋ। ਲਓ ਜੀ ਭਾਈ ਜਾਨ,
ऐसी ट्रेनिंग जे ला रहे हैं उन भी उत्ते उत्ते यहाँ किथे बिंदा जनाब अपना इत्थे दा शौक आ जी कर रहे हैं अल्लाह की रहमत ना ओ दो बच्चे बह गए जी ठीक है जी एक ओ बह गया दवावां यार खोला।